जिना सास ग्रास न विसरे, हर नाम मन मंत तन से नानका पूरन सोई संत। कबीर सेवा कौ दोए भले, एक संत एक राम। राम जो दाता मुक्त कौ संत जपावै नाम। परम सम्मान योग गुरु रूप गुरु खालसा सतसंग जी वाहिगुरु जी का खालसा वाहिगुरु जी की फतेह। आप सरबत संगतां बहुत बहुत वड्डियां भागां वाले हो, जिन्हां नूं दसां पातशाहियां दे पावन प्रतक सरूप हाजर नाजर सतगुरु धन धन सतगुरु श्री गुरु ग्रंथ साहिब सच्चे पातशाह महाराज जी दी परम पवित्र हजूरी विखे जुड़ करके सतसंगत करन दा, गुरबाणी का कीर्तन सरवण करन दा, गुरमत दियां विचारां सरवण करन दा अते मनुखा जीवन दियां घड़ियां नूं सफल करन दा शुभ सुभागा समां प्राप्त हो रहा है। दास तो पहला सिख पंथ दे श्रोमणी रागी जथे भाई साहब भाई हरजिंदर सिंह जी दी रसना तो आप जी ने गुरबाणी का बहुत ही रस भिन्ना कीर्तन सरवण किया है। जलंधर शहर दियां समुचियां संगतां वालों वख-वख समूह सिख संस्थावां वालों जथेबंदियां वालों ये बहुत वड्डा उपराला और उद्यम किया गया है कि सिख जगत अंदर जिन्हां महापुरखां ने गुरु घर दियां महान सेवावां कीतियां, गुरसिखी दे प्रचार प्रसार विच अपना बहुत वड्डा वडमुला योगदान पाया, जिन्हां ने गुरबाणी नाम सिमरन दी कमाई कीती और आप भी वाहिगुरु दा नाम जपया, संगतां नूं भी जपाया, उन्हां समुचियां पवित्र आत्मावां दी याद नूं समर्पित रखदिआं ये दो दिन दे समागमां दे प्रोग्राम रखे गए हन। धन सतगुरु श्री गुरु अर्जन देव साहिब सच्चे पातशाह महाराज फरमान करदे ऐ, पूरा गुर अखियाओ जाका मंत्र अमृत दृष्ट पेखै होए संत। पूरे सतगुरु दा जिहड़ा गुरमंत्र है, गुरमंत्र वाहिगुरु मंत्र नूं कहा गया है। भाई साहब भाई गुरदास जी ने निर्णा किया वाहिगुरु गुरमंत्र है, जप होमै खोई। वाहिगुरु गुरमंत्र है, जिहड़े इस गुरमंत्र नूं जपदे है उन्हां दी होमै दा अभाव हो जांदा, होमै निवृत्त हो जांदी है। और ये पूरे गुरु का दिता हुआ जिहड़ा नाम है हर धर्म के अंदर पंज तरह के मंत्रां का निर्णा किया जाता, माला मंत्र, मूल मंत्र, महामंत्र, बीज मंत्र और गुरमंत्र। मेरे पास समा नहीं कि मैं विस्थार विच जा सकां। गुरु घर के अंदर एक ओंकार जिहड़ा शब्द है साडा बीज मंत्र है, एक ओंकार तो लैके गुरप्रसाद तक साडा महामंत्र है, एक ओंकार तो लैके नानक होसी भी सच तक साडा मूल मंत्र है। श्री जपजी साहब जी का जिहड़ा संपूर्ण पाठ है साडा माला मंत्र है, वाहिगुरु साडा गुरमंत्र है। इस नाम की जिन्हां जिन्हां गुरसिखां ने कमाई की है सतगुरु महाराज फरमान करते हैं पूरा गुर अखियाओ जाका मंत्र।
ਪੂਰੇ ਗੁਰੂ ਦਾ ਜੋ ਦਿੱਤਾ ਹੋਇਆ ਗੁਰਮੰਤਰ ਹੈ, ਪੂਰੇ ਗੁਰੂ ਦੇ ਦਰ ਤੋਂ ਦਿੱਤਾ ਹੋਇਆ ਜੋ ਨਾਮ ਹੈ, ਜਿਹੜਾ ਐਸਾ ਨਾਮ ਨਾਸ਼ ਤੋਂ ਰਹਿਤ ਹੈ, ਜਦੋਂ ਉਸ ਨਾਮ ਦੀ ਕੋਈ ਗੁਰਸਿੱਖ ਕਮਾਈ ਕਰਦਾ ਆਪਣੇ ਜੀਵਨ ਦੇ ਵਿੱਚ ਘਾਲਣਾ ਘਾਲਦਾ ਹੈ, ਜਦੋਂ ਉਸ ਦੀ ਕਮਾਈ ਸਤਿਗੁਰੂ ਦੇ ਦਰ 'ਤੇ ਪ੍ਰਵਾਨ ਹੋ ਜਾਂਦੀ ਹੈ, ਫਿਰ ਸਤਿਗੁਰੂ ਕੀ ਕਿਰਪਾ ਕਰਦਾ, ਕਿਰਪਾ ਦੀ ਦ੍ਰਿਸ਼ਟੀ ਆਪਣੇ ਸਿੱਖ ਉੱਤੇ ਪਾਉਂਦਾ, ਕਿਰਪਾ ਦੀ ਦ੍ਰਿਸ਼ਟੀ ਮੇਰੇ ਸਤਿਗੁਰੂ ਕਰਦੇ ਹੈ, ਅਤੇ ਉਹ ਕਿਰਪਾ ਦੀ ਦ੍ਰਿਸ਼ਟੀ ਵਿੱਚ ਕੀ ਸ਼ਕਤੀ ਹੈ, ਕੀ ਤਾਕਤ ਹੈ। ਮਹਾਰਾਜ ਕਹਿੰਦੇ ਇੱਕ ਮਾਮੂਲੀ ਜਿਹੜਾ ਇਨਸਾਨ ਹੁੰਦਾ ਉਹ ਪੂਰੇ ਗੁਰੂ ਦੀ ਅੰਮ੍ਰਿਤ ਰੂਪ ਦ੍ਰਿਸ਼ਟੀ ਪੈਣ ਤੋਂ ਸੰਤ ਦੀ ਪਦਵੀ ਨੂੰ, ਸੰਤ ਦੀ ਅਵਸਥਾ ਨੂੰ ਪ੍ਰਾਪਤ ਕਰ ਜਾਂਦਾ। ਔਰ ਐਸੇ ਗੁਰਮੁਖ ਸਿੱਖ ਜਗਤ ਦੇ ਅੰਦਰ ਵਿਰਲੇ ਹੋਏ ਹੈ, ਜਿਨ੍ਹਾਂ ਨੇ ਸਤਿਗੁਰਾਂ ਦੇ ਨਾਮ ਦੀ, ਗੁਰਬਾਣੀ ਦੀ, ਸੇਵਾ ਦੀ ਔਰ ਗੁਰਮਤਿ ਦੀ ਕਮਾਈ ਕੀਤੀ ਹੈ। ਇਸ ਸਮਾਗਮ ਦੇ ਪ੍ਰਬੰਧਕਾਂ ਵੱਲੋਂ ਕੁਝ ਮਹਾਨ ਨਾਮਵਰ ਗੁਰੂ ਘਰ ਦੀਆਂ ਮਹਾਨ ਸ਼ਖਸੀਅਤਾਂ, ਜਿਨ੍ਹਾਂ ਦਾ ਬਹੁਤ ਵੱਡਾ ਹਰ ਜਥੇਬੰਦੀ ਨਾਲ, ਹਰ ਸਿੱਖ ਸੰਪਰਦਾ ਦੇ ਨਾਲ ਸੰਬੰਧਿਤ ਮਹਾਂਪੁਰਖਾਂ ਦਾ ਵਿਸ਼ੇਸ਼ ਜ਼ਿਕਰ ਕੀਤਾ ਗਿਆ ਹੈ। ਮਹਾਂਪੁਰਖ ਸੰਤ ਬਾਬਾ ਗੁਰਮੁਖ ਸਿੰਘ ਜੀ ਕਾਰ ਸੇਵਾ ਵਾਲੇ, ਜਿਨ੍ਹਾਂ ਨੇ ਗੁਰੂ ਘਰ ਦੀਆਂ ਮਹਾਨ ਸੇਵਾਵਾਂ ਕੀਤੀਆਂ, ਆਪ ਵੀ ਕਿਤਨੀ ਵੱਡੀ ਘਾਲਣਾ ਘਾਲੀ ਸੇਵਾ ਦੇ ਰੂਪ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਮ੍ਰਿਤ ਸਰੋਵਰ ਦੇ ਵਿੱਚ ਪੈ ਰਹੀਆਂ ਹੰਸਲੀਆਂ ਦਾ ਜਲ, ਉਸ ਨੂੰ ਸਭ ਤੋਂ ਪਹਿਲਾਂ ਸਾਫ਼ ਰੱਖਣ ਲਈ ਅੰਮ੍ਰਿਤ ਸਰੋਵਰ ਦੀਆਂ ਸੇਵਾਵਾਂ ਨਨਕਾਣਾ ਸਾਹਿਬ, ਪੰਜਾ ਸਾਹਿਬ ਤੱਕ ਕੀ ਸਮੁੱਚੇ ਹਿੰਦੁਸਤਾਨ ਵਿੱਚ ਅੱਜ ਉਹਨਾਂ ਮਹਾਂਪੁਰਖਾਂ ਦੀ ਲਾਈ ਫੁਲਵਾੜੀ ਜੋ ਸੇਵਾ ਕਾਰ ਸੇਵਾ ਸੰਪਰਦਾਇ ਹੈ, ਉਹਨਾਂ ਮਹਾਂਪੁਰਖਾਂ ਦੀ ਕਮਾਈ ਦੀ ਬਦੌਲਤ ਬਹੁਤ ਵੱਡੇ ਵੱਡੇ ਗੁਰਧਾਮਾਂ ਦੀ ਸੇਵਾ ਕਰ ਰਹੀ ਹੈ। ਪਰ ਉਹਨਾਂ ਦਾ ਜੀਵਨ ਕੈਸਾ ਸੀ, ਉਹਨਾਂ ਦੇ ਨਾਲ ਜਿਹੜੇ ਰਹਿਣ ਵਾਲੇ ਗੁਰਮੁਖ ਉਹਨਾਂ ਦੀ ਰਸਨਾ ਤੋਂ ਸੁਣਿਆ, ਜੇ ਕਿਸੇ ਨੇ ਕੋਈ ਵੀ ਸਵਾਲ ਕਰਨਾ, ਭਾਵੇਂ ਪਰਮਾਰਥ ਦੀ ਪੁੱਛ ਕਰਨੀ ਹੈ, ਭਾਵੇਂ ਵਿਵਹਾਰਕ ਕੰਮਾਂ ਬਾਰੇ ਬੇਨਤੀ ਕਰਨੀ ਹੈ, ਤਾਂ ਉਹ ਬਿਨਾਂ ਗੁਰਬਾਣੀ ਦੀ ਪੰਕਤੀ ਤੋਂ ਪੜ੍ਹਿਆ ਵਾਧੂ ਬਚਨ ਨਹੀਂ ਕਰਿਆ ਕਰਦੇ ਸਨ। ਸਾਰਾ ਦਿਨ ਸੇਵਾ ਔਰ ਸਾਰਾ ਦਿਨ ਸਿਮਰਨ। ਐਡੀ ਵੱਡੀ ਘਾਲਣਾ, 11-11 ਪਾਠ ਸ੍ਰੀ ਸੁਖਮਨੀ ਸਾਹਿਬ ਜੀ ਦੇ ਕਰਨੇ, 11-11 ਪਾਠ ਦਸਮ ਪਿਤਾ ਦੀ ਬਾਣੀ ਸ੍ਰੀ ਅਕਾਲ ਸਾਹਿਬ ਜੀ ਦੇ ਕਰਨੇ, ਔਰ ਜਪਜੀ ਸਾਹਿਬ ਦੇ 5 ਬਾਣੀਆਂ ਦੇ ਮੂਲ ਮੰਤਰ ਦੇ ਅਭਿਆਸ, ਔਰ ਗੁਰਬਾਣੀ ਨਾਲ ਹੀ ਉਹਨਾਂ ਨੇ ਜਵਾਬ ਦੇਣਾ, ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਓ। ਔਰ ਸੰਗਤਾਂ ਨੂੰ, ਸੇਵਾ ਕਰਨ ਵਾਲੀਆਂ ਨੂੰ ਵੀ ਇਹ ਬਚਨ ਕਿਹਾ ਕਰਦੇ, ਕਹਿੰਦੇ ਭਾਈ ਜਿਹੜੀ ਗੁਰੂ ਘਰ ਦੀ ਤੁਸੀਂ ਟੋਕਰੀ ਢੋ ਰਹੇ ਹੋ ਨਾ, ਜਾਂ ਹੱਥੀਂ ਸੇਵਾ ਕਰ ਰਹੇ ਹੋ, ਇਹ ਤਾਂ ਤੁਹਾਡੇ ਜਨਮਾਂ ਜਨਮਾਂ ਦੇ ਪਾਪ ਨਿਵਿਰਤ ਹੋ ਰਹੇ ਹੈ। ਪਰ ਜੇ ਸੇਵਾ ਦੇ ਨਾਲ ਸਿਮਰਨ ਨਹੀਂ ਕਮਾਇਆ ਜਾਂਦਾ ਤਾਂ ਜੀਵਨ ਪੂਰਨ ਰੂਪ ਦੇ ਵਿੱਚ ਸਫਲ ਨਹੀਂ ਹੁੰਦਾ, ਸਤਿਗੁਰਾਂ ਦੀ ਦਰਗਾਹ ਦੇ ਵਿੱਚ ਟਿਕਾਣਾ ਨਹੀਂ ਪ੍ਰਾਪਤ ਹੁੰਦਾ। ਇਸ ਲਈ ਸੇਵਾ ਔਰ ਸਿਮਰਨ ਕਰਿਆ ਕਰੋ। ਮਹਾਂਪੁਰਖ ਸੇਵਾ ਔਰ ਸਿਮਰਨ ਦੇ ਪੁੰਜ ਸੰਤ ਬਾਬਾ ਜੈਮਲ ਸਿੰਘ ਜੀ ਭੂਰੀ ਵਾਲੇ, ਮੈਨੂੰ ਬੜੀ ਪ੍ਰਸੰਨਤਾ ਹੋਈ ਕਿ ਪ੍ਰਬੰਧਕਾਂ ਨੇ ਉਹਨਾਂ ਮਹਾਂਪੁਰਖਾਂ ਦਾ ਵੀ ਜ਼ਿਕਰ ਕੀਤਾ। ਕੈਸੀ ਵੈਰਾਗਮਈ ਅਵਸਥਾ ਸੀ, ਬਾਲਕ ਅਵਸਥਾ ਤੋਂ ਘਰ ਵਿੱਚ ਵੈਰਾਗ ਹੋਇਆ ਅਤੇ ਮਸਾਣਾ ਦੇ ਵਿੱਚ ਜਾ ਕੇ ਡੇਰਾ ਲਾ ਲਿਆ। ਸਾਰਾ ਸਾਰਾ ਦਿਨ, ਸਾਰੀ ਸਾਰੀ ਰਾਤ ਗੁਰਬਾਣੀ ਦੀ ਕਮਾਈ ਕਰਨੀ, ਔਰ ਉਹਨਾਂ ਦੀ ਮਾਤਾ ਨੇ ਇੱਕ ਘੜਾ ਜਲ ਦਾ ਭੁੱਜੇ ਛੋਲੇ 2 ਮੁੱਠ ਲਿਜਾ ਕੇ ਮਹਾਂਪੁਰਸ਼ਾਂ ਦੇ ਪਾਸ ਰੱਖ ਦੇਣੇ ਔਰ ਅਸੀਸ ਦੇਣੀ ਆਪਣੀ ਬੋਲੀ ਵਿੱਚ, ਕਿਉਂਕਿ ਮਹਾਂਪੁਰਸ਼ਾਂ ਦਾ ਪਾਕਿਸਤਾਨ ਦੇ ਇਲਾਕੇ ਦਾ ਜਨਮ ਸੀ। ਮਾਤਾ ਨੇ ਕਹਿਣਾ, ਵੱਤ ਜੈਮਲ ਸਿੰਘ ਆ,
ਗੁਰੂ ਨਾਨਕ ਸਾਹਿਬ ਤੈਂਡੀ ਫਕੀਰੀ ਨੇਪੜੇ ਚਾੜ ਸੈਂ। ਕੀ ਬੇਨਤੀ ਕਰਨੀ? ਮਾਤਾ ਨੇ ਕਿਹਾ, ਪੁੱਤਰ, ਜਿਹੜਾ ਤੂੰ ਫਕੀਰੀ ਦਾ ਮਾਰਗ ਲੈ ਲਿਆ, ਧੰਨ ਗੁਰੂ ਨਾਨਕ ਸਾਹਿਬ ਨੂੰ ਸਫਲ ਕਰਨ, ਇੰਨੀ ਕਮਾਈ ਕਰ ਸੇਵਾ ਸਿਮਰਨ ਦੀ ਕਿ ਤੇਰਾ ਇਹ ਮਾਰਗ ਸਫਲ ਹੋ ਜਾਏ, ਜਿਹੜੀ ਤੂੰ ਇਹ ਲਾਈਨ ਇਹ ਮਾਰਗ ਲੈਣਾ ਕੀਤਾ। ਔਰ ਉਹ ਮਹਾਂਪੁਰਸ਼ ਦੱਸਿਆ ਕਰਦੇ ਸਨ ਕਿ ਉਹਨਾਂ ਨੇ ਇੱਕੋ ਹੀ ਗੁਰਬਾਣੀ ਦੀ ਪੰਗਤੀ ਸੁਣ ਕੇ ਉਸ ਉੱਤੇ ਅਮਲ ਕੀਤਾ। ਫਰੀਦਾ ਗੌਰ ਨਿਮਾਣੀ ਸੱਡ ਕਰੇ ਨੇ ਘਰਿਆਂ ਘਰ ਆਓ, ਸਰ ਪਰ ਮੈਥੇ ਆਵਣਾ ਮਰਨ ਹੁਣਾਂ ਡਰੀਆ ਹੋ। ਇੱਕ ਪੰਗਤੀ ਨੂੰ ਲੈ ਕੇ ਹਿਰਦੇ ਵਿੱਚ ਇੰਨਾ ਵੈਰਾਗ ਹੋਇਆ, ਬਚਪਨ ਤੋਂ ਗੁਰਬਾਣੀ ਦੀ ਕਮਾਈ ਕੀਤੀ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਪ੍ਰਕਰਮਾਂ ਦੀ ਸੇਵਾ। ਔਰ ਉਹਨਾਂ ਸਮਿਆਂ ਵਿੱਚ ਜਦੋਂ ਪ੍ਰਕਰਮਾਂ ਦੇ ਅੰਦਰ ਪਸ਼ੂ ਆ ਕੇ ਸਾਧ ਸੰਗਤ ਜੀ ਪਾਣੀ ਪੀਂਦੇ ਔਰ ਗੋਹਾ ਕੂੜਾ ਕਰ ਜਾਂਦੇ, ਲੋਕ ਵੀ ਉੱਥੇ ਗੰਦਗੀ ਖਿਲਾਰ ਜਾਇਆ ਕਰਦੇ, ਮਹਾਂਪੁਰਸ਼ਾਂ ਨੇ ਆਪਣੇ ਹੱਥਾਂ ਵਿੱਚ ਉਹ ਗੰਦਗੀ ਚੁੱਕ ਕੇ ਜਲ ਲੈ ਕੇ ਸਾਫ਼ ਕਰਕੇ ਆਪ ਸਾਰਾ ਦਿਨ ਝਾੜੂ ਦੇਣਾ, ਆਪ ਸਾਰੀਆਂ ਸੇਵਾਵਾਂ ਕਰਨੀਆਂ। ਐਡੀ ਵੱਡੀ ਉਹਨਾਂ ਮਹਾਂਪੁਰਸ਼ਾਂ ਨੇ ਜਿੱਥੇ ਨਾਮ ਦੀ ਕਮਾਈ ਕੀਤੀ ਉੱਥੇ ਸੇਵਾ ਕੀਤੀ, ਸਿਮਰਨ ਕੀਤਾ। ਇਸੇ ਤਰ੍ਹਾਂ ਮਹਾਂਪੁਰਖ ਸੰਤ ਬਾਬਾ ਆਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਜਿਨ੍ਹਾਂ ਨੇ ਸਾਰੀ ਜੀਵਨ ਦੇ ਵਿੱਚ ਸਾਰੀ ਜ਼ਿੰਦਗੀ ਵਿੱਚ ਕਲਗੀ ਧਰਮਾਰਾ ਸਾਹਿਬ ਜੀ ਦੇ ਉਹ ਇਤਿਹਾਸਕ ਬਚਨਾਂ ਦੇ ਉੱਤੇ ਆਗਿਆ, ਭਾਈ ਅਕਾਲ ਕੀ ਤਵੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨੀਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨੀਓ ਪ੍ਰਗਟ ਗੁਰਾਂ ਕੀ ਦੇਹ। ਦਸ ਗੁਰੂ ਸਾਹਿਬਾਨਾਂ ਦਾ ਪ੍ਰਤੱਖ ਰੂਪ ਜਾਣ ਕੇ ਉਹਨਾਂ ਨੇ ਆਪਣੇ ਜੀਵਨ ਵਿੱਚ ਇੱਕ ਇੱਕ ਸਵਾਸ ਇੱਕ ਇੱਕ ਪਲ ਸੇਵਾ ਕੀਤੀ ਔਰ ਸੇਵਾ ਕਰਕੇ ਸਾਡੇ ਲਈ ਪੂਰਨੇ ਪਾਏ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਿਵੇਂ ਕਰਨੀ ਹੈ, ਕਿੰਨੀ ਵੱਡੀ ਘਾਲਣਾ, ਕਿੰਨੀ ਵੱਡੀ ਸੇਵਾ, ਕਿੰਨੀ ਵੱਡੀ ਉਹਨਾਂ ਦੀ ਸਿੱਖ ਸੰਗਤਾਂ ਨੂੰ ਸਿੱਖ ਜਗਤ ਨੂੰ ਦੇਣ। ਸਾਰਾ ਜੀਵਨ ਇੱਕ ਇੰਚ ਜਗ੍ਹਾ ਦੇ ਉੱਤੇ ਵੀ ਆਪਣੀ ਮੇਰ ਨਹੀਂ, ਸਾਰਾ ਜੀਵਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਵਿੱਚ। ਜਿਵੇਂ ਕਲਗੀਧਰ ਪਾਤਸ਼ਾਹ ਜੀ ਨੇ ਬੜਾ ਸੁੰਦਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਵਿੱਚ ਸ਼ਬਦ ਆਪਣੀ ਰਸਨਾ ਤੋਂ ਉਚਾਰਨ ਕੀਤੇ ਹੈ, ਆਪਨ ਪਉ ਸ੍ਰੀ ਖਾਲਸੇ ਸੌਂਪਾ ਦੁਤੀ ਰੂਪ ਸ੍ਰੀ ਸਤਿਗੁਰੂ ਗ੍ਰੰਥਾ, ਬੋਲਣ ਸਤਿਗੁਰ ਸ਼ਬਦ ਸੰਭਾਖਣ, ਗੁਣਾਨ ਵਾਦ ਕੀਰਤਨ ਸੰਥਾ, ਇਨਕੋ ਦਰਸ ਸਤਿਗੁਰ ਕੋ ਦਰਸ਼ਨ, ਖਾਸ ਗ੍ਰੰਥ ਗੁਰੂ ਰੂਪ ਬਦੰਤਾ, ਦੁਆਦਸ ਰੂਪ ਸਤਿਗੁਰੇ ਕਹੀਅਤ ਦੁਆਦਸ ਭਾਨ ਪ੍ਰਗਟ ਹਰ ਸੰਤਾ। ਇਹ ਦੁਆਦਸ ਇੱਕ ਖਾਲਸਾ ਗੁਰੂ ਦਾ ਰੂਪ ਹੈ, ਦੁਆਦਸ ਨਾਮ ਬਾਰਾਂ ਦਾ। ਇੱਕ ਗਿਆਰਵੇਂ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਇਹਨਾਂ ਨੂੰ ਦਸ ਗੁਰਾਂ ਦਾ ਰੂਪ ਜਾਣ ਕੇ ਸੇਵਾ ਕਰਨੀ ਹੈ। ਔਰ ਉਹਨਾਂ ਸਤਿਪੁਰਸ਼ਾਂ ਨੇ ਪ੍ਰਤੱਖ ਸੇਵਾ ਕਰਕੇ ਵਿਖਾਈ। ਇਹ ਨਹੀਂ ਵੀ ਕਹਿਣ ਮਾਤਰ ਗਰਮੀ ਦੇ ਵਿੱਚ ਕਮਰ ਕੱਸਾ ਕਰਕੇ ਸਾਰੀ ਸਾਰੀ ਰਾਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਪੱਖਾ ਝੱਲਣਾ, ਸਿਆਲਾਂ ਦੇ ਵਿੱਚ ਕੋਲੇ ਮੰਗਾ ਕੇ ਸਤਿਗੁਰਾਂ ਦੇ ਸਨਮੁਖ ਬਾਟੇ ਵਿੱਚ ਲੈ ਕੇ ਬੈਠੇ ਰਹਿਣਾ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੱਥੀ ਕਰਕੇ ਹਾਜ਼ਰ ਕਰਨੀ, ਲੰਗਰ ਤਿਆਰ ਹਾਜ਼ਰ ਕਰਨਾ, ਐਡੀ ਵੱਡੀ ਸੇਵਾ ਉਹਨਾਂ ਮਹਾਂਪੁਰਖਾਂ ਨੇ ਕੀਤੀ। ਸੋ ਸਮਾਂ ਨਹੀਂ ਆਗਿਆ ਦਿੰਦਾ, ਐਸੀਆਂ ਮਹਾਨ ਹਸਤੀਆਂ ਜਿਨ੍ਹਾਂ ਦਾ ਨਾਮ ਲੈਣ ਨਾਲ ਹੀ ਪਾਪ ਨਿਵਿਰਤ ਹੋ ਜਾਂਦੇ ਹੈ। ਹਰ ਕਾ ਸੇਵਕ ਸੋ ਹਰ ਦੇਹਾ, ਭੇਦ ਨ ਜਾਣੋ ਮਾਨਸ ਦੇਹਾ, ਮਾਨਸ ਦੇਹਾ। ਮਹਾਂਪੁਰਖ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ ਵਰਗੇ, ਵਾਲਿਆਂ ਵਰਗੇ, ਕਿਹਨਾਂ ਕਿਹਨਾਂ ਦਾ ਮੈਂ ਜ਼ਿਕਰ ਕਰਾਂ। ਦਮਦਮੀ ਟਕਸਾਲ ਦੇ 13ਵੇਂ ਮੁਖੀ ਸੱਚਖੰਡ ਵਾਸੀ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਪਿੰਡਾਂ ਵਾਲੇ, ਜਿਨ੍ਹਾਂ ਨੇ ਐਡਾ ਵੱਡਾ ਸਿੱਖੀ ਦਾ ਪ੍ਰਚਾਰ ਔਰ ਪ੍ਰਸਾਰ ਕੀਤਾ ਪੂਰੀ ਦੁਨੀਆ ਦੇ ਵਿੱਚ। 8 ਸਾਲ ਲਗਭਗ ਦਮਦਮੀ ਟਕਸਾਲ ਦੇ ਮੁਖੀ ਰਹੇ, 80 ਸਾਲ ਜਿੰਨਾ ਇਕੱਲਿਆਂ ਨੇ ਗੁਰਮਤਿ ਦਾ ਪ੍ਰਚਾਰ ਕੀਤਾ ਮਹਾਂਪੁਰਸ਼ਾਂ ਨੇ।
ਦਮਦਮੀ ਟਕਸਾਲ ਦੇ ਚੌਦਵੇਂ ਮੁਖੀ ਮਰਦੇ ਮੁਜਾਹਦ ਕਥਨੀ ਕਰਨੀ ਦੇ ਪੂਰੇ ਸੂਰੇ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿਨ੍ਹਾਂ ਨੇ ਸੰਸਾਰ ਨੂੰ ਇਹ ਗੱਲ ਸਾਬਤ ਕਰਕੇ ਦਿਖਾ ਦਿੱਤੀ ਕਿ ਕਲਗੀ ਧਰ ਦਾ ਖਾਲਸਾ ਵੱਡੀਆਂ ਵੱਡੀਆਂ ਜ਼ਾਲਮ ਸਰਕਾਰਾਂ ਦੀਆਂ ਜੜ੍ਹਾਂ ਵੀ ਪੁੱਟ ਸਕਦਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਖਾਲਸਾ ਵੱਡੇ ਵੱਡੇ ਜ਼ਾਲਮਾਂ ਦੇ ਤਖਤਿਆਂ ਨੂੰ ਡੋਲਣ ਲਾ ਸਕਦਾ, ਐਡੀ ਵੱਡੀ ਉਹਨਾਂ ਦੀ ਕਮਾਈ। ਕਮਾਈ ਕਿਤਨੀ ਸੀ? ਪੰਜ ਗ੍ਰੰਥੀ, ਪੰਜ ਬਾਣੀਆਂ ਦਾ ਨਿਤਨੇਮ, 101 ਸ੍ਰੀ ਜਪਜੀ ਸਾਹਿਬ ਦਾ ਰੋਜ਼ ਪਾਠ, ਔਰ ਸੰਗਤ ਦੇ ਜੋੜੇ ਝਾੜਨੇ, ਸੰਗਤਾਂ ਦੇ ਬਰਤਨ ਹੱਥੀ ਮਾਂਜਣੇ, ਝਾੜੂ ਦੇਣਾ, ਐਡੀਆਂ ਵੱਡੀਆਂ ਸੇਵਾਵਾਂ ਐਡੀਆਂ ਵੱਡੀਆਂ ਕਰਨੀਆਂ। ਮਹਾਂਪੁਰਖ ਦਮਦਮੀ ਟਕਸਾਲ ਦੇ 15ਵੇਂ ਮੁਖੀ ਸੱਚਖੰਡ ਵਾਸੀ ਸੰਤ ਬਾਬਾ ਠਾਕੁਰ ਸਿੰਘ ਜੀ ਖਾਲਸਾ, ਐਸੇ ਮਹਾਂਪੁਰਖਾਂ ਦੀ ਯਾਦ ਸਿੱਖ ਜਗਤ ਦੇ ਪ੍ਰਸਿੱਧ ਵਿਦਵਾਨ, ਮਹਾਨ ਵਿਦਵਾਨ ਗਿਆਨੀ ਸੰਤ ਸਿੰਘ ਜੀ ਮਸਕੀਨ ਵਰਗੇ ਜਿਨ੍ਹਾਂ ਨੇ ਤਾ ਜ਼ਿੰਦਗੀ ਗੁਰਮਤਿ ਗੁਰਸਿੱਖੀ ਦਾ ਪ੍ਰਚਾਰ ਕੀਤਾ। ਆਪ ਵੀ ਗੁਰਬਾਣੀ ਦਾ ਨਾਮ, ਗੁਰਬਾਣੀ ਦਾ ਨਿਤਨੇਮ ਔਰ ਸਿਮਰਨ ਕਰਨ ਵਾਲੀ ਆਤਮਾ ਸਨ ਅਤੇ ਆਪ ਨੇ ਸਾਰੀ ਜ਼ਿੰਦਗੀ ਸਾਰੀ ਦੁਨੀਆ ਵਿੱਚ ਵਿਚਰ ਵਿਚਰ ਕੇ ਘਰ ਘਰ ਵਿੱਚ ਗੁਰਮਤਿ ਔਰ ਸਿੱਖੀ ਦਾ ਪ੍ਰਚਾਰ ਕੀਤਾ, ਡਟ ਕੇ ਪ੍ਰਚਾਰ ਕੀਤਾ। ਵੱਡੇ ਵੱਡੇ ਦੇਹਧਾਰੀ ਲੋਕਾਂ ਦੇ ਨਾਲ ਵੀ ਉਹਨਾਂ ਦਾ ਕਈ ਵਾਰੀ ਸੰਵਾਦ ਹੋਇਆ, ਪਰ ਉਹਨਾਂ ਨੇ ਬੜੀ ਵਿਦਵਤਾ ਭਰਪੂਰ ਦ੍ਰਿੜਤਾ ਦੇ ਨਾਲ ਇਕੱਲੇ ਰਹਿਣ ਦੇ ਬਾਵਜੂਦ ਵੀ ਡਾਂਕੇ ਦੀ ਚੋਟ 'ਤੇ ਧੰਨ ਗੁਰੂ ਨਾਨਕ ਸਾਹਿਬ ਦਸਮ ਪਿਤਾ ਜੀ ਦੇ ਹੁਕਮਾਂ ਦਾ ਔਰ ਉਸੂਲਾਂ ਦਾ ਪ੍ਰਚਾਰ ਕੀਤਾ। ਐਸੇ ਐਸੇ ਗੁਰਮੁਖਾਂ ਦੀ ਯਾਦ ਆਪਾਂ ਮਨਾ ਰਹੇ ਹਾਂ। ਅੱਜ ਲੋੜ ਹੈ, ਅਰਦਾਸ ਕਰੀਏ, ਮੇਰੇ ਪਾਸ ਸਮਾਂ ਨਹੀਂ ਕਿ ਆਪਾਂ ਖਾਲਸਾ ਜੀ ਐਸੇ ਗੁਰਮੁਖਾਂ ਦੀ ਤਲਾਸ਼, ਸਿੱਖ ਜਗਤ ਵਿੱਚ ਐਸੇ ਮਹਾਂਪੁਰਖ ਪੈਦਾ ਹੋ ਜਾਣ ਨਾ ਤਾਂ ਸਾਡੀ ਕਾਇਆ ਕਲਪ ਹੋ ਸਕਦੀ ਹੈ। ਅੱਜ ਹਾਲਾਤ ਕੈਸੇ ਬਣੇ ਹੈ, ਜਿਵੇਂ ਕਿਸੇ ਵਿਦਵਾਨ ਨੇ ਬੜੇ ਸੁੰਦਰ ਸ਼ਬਦ ਕਹੇ ਹੈ, ਲੋਕ ਬੇਗਿਆਤ ਮੁੱਲ ਪਾਮ ਦੇ ਪਖੰਡੀਆਂ ਦਾ, ਵਿਰਲੇ ਸਰੋਤੇ ਕੋਈ ਫਕਰਾਂ ਦੇ ਰਾਗ ਦੇ। ਅੱਜ ਪਖੰਡ ਦੀਆਂ ਦੁਕਾਨਾਂ ਦਰ ਦਰ ਚੱਲ ਰਹੀਆਂ, ਪਖੰਡ ਦਾ ਹੀ ਮੁੱਲ ਪੈ ਰਿਹਾ, ਕੋਈ ਵਿਰਲਾ ਹੀ ਹੈ ਭਾਈ ਵਾਹਿਗੁਰੂ ਦੇ ਪਿਆਰਿਆਂ ਦਾ ਸਤਿਕਾਰ ਕਰਨ ਵਾਲਾ, ਔਰ ਜੱਗ ਮੈਂ ਉੱਤਮ ਕਾਢੀਏ ਵਿਰਲੇ ਕਈ ਕੇ, ਕੋਈ ਵਿਰਲਾ ਹੀ ਆ ਉਸ ਮਾਰਗ ਦੇ ਉੱਤੇ ਚੱਲਣ ਵਾਲਾ, ਉਹ ਵਿਰਲਾ ਗੁਰਮਤਿ ਚੱਲੇ ਜੀਓ, ਜੱਗ ਮੈਂ ਉੱਤਮ ਕਾਢੀਏ ਵਿਰਲੇ ਕਈ ਕੇ। ਬਹੁਤ ਹੀ ਸਨਮਾਨਯੋਗ ਮਹਾਮੰਡਲੇਸ਼ਵਰ ਸਵਾਮੀ ਸ਼ਾਂਤਾਨੰਦ ਜੀ ਬੈਠੇ ਹੈ, ਇਹ ਉਦਾਸੀਨ ਜੋ ਸਿੱਖ ਜਗਤ ਦੀ ਬੜੀ ਪ੍ਰਸਿੱਧ ਸੰਪਰਦਾਇ ਹੈ, ਉਹ ਸੰਪਰਦਾਇ ਤੋਂ ਵਰਸਾਏ ਹੈ। ਇਸ ਸੰਪਰਦਾਇ ਨੇ ਕਿੱਡੇ ਵੱਡੇ ਮਹਾਂਪੁਰਖ ਸਿੱਖ ਜਗਤ ਨੂੰ ਦਿੱਤੇ। ਨਿਰਵਾਣ ਮਹਾਂਪੁਰਖ ਸੰਤ ਬਾਬਾ ਪ੍ਰੀਤਮ ਦਾਸ ਜੀ, ਸੰਤ ਬਾਬਾ ਸੰਤੋਖ ਦਾਸ ਜੀ ਵਰਗੀਆਂ ਪਵਿੱਤਰ ਆਤਮਾ, ਅੱਜ ਵੀ ਸ੍ਰੀ ਹਰਿਮੰਦਰ ਸਾਹਿਬ ਜਾਓ ਅਖਾੜਾ ਸੰਗਲਾਂ ਵਾਲਾ ਪ੍ਰਸਿੱਧ ਹੈ। ਇਹਨਾਂ ਮਹਾਂਪੁਰਖਾਂ ਨੇ ਕਿੰਨੀ ਵੱਡੀ ਘਾਲਣਾ ਘਾਲੀ, ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਰੋਵਰ ਵਿੱਚ ਕੇਵਲ ਬਰਸਾਤ ਦਾ ਪਾਣੀ ਹੀ ਇਸ਼ਨਾਨ ਕਰਨ ਵਾਸਤੇ ਜਮ੍ਹਾਂ ਹੋਇਆ ਕਰਦਾ, ਉਹ ਵੀ ਸਵੱਛ ਨਹੀਂ ਹੁੰਦਾ ਸੀ, ਰਾਵੀ ਨਹਿਰ ਦੇ ਵਿੱਚੋਂ ਹੰਸਲੀ ਖੋਦ ਕੇ ਦੋਨੋਂ ਮਹਾਂਪੁਰਖਾਂ ਨੇ ਸਭ ਤੋਂ ਪਹਿਲਾਂ ਹਰਿਮੰਦਰ ਸਾਹਿਬ ਦੇ ਪਾਵਨ ਸਰੋਵਰ ਦੇ ਵਿੱਚ ਸਵੱਛ ਜਲ ਲਿਜਾਣ ਦੀ ਸੇਵਾ ਕੀਤੀ। ਐਡੀਆਂ ਵੱਡੀਆਂ ਘਾਲਣਾਂ, ਐਡੀਆਂ ਵੱਡੀਆਂ ਕੁਰਬਾਨੀਆਂ, ਐਡੀਆਂ ਵੱਡੀਆਂ ਸੇਵਾਵਾਂ ਇਹਨਾਂ ਸੰਪਰਦਾਵਾਂ ਦੇ ਮੁਖੀਆਂ ਮਹਾਂਪੁਰਖਾਂ ਨੇ ਕੀਤੀਆਂ। ਨਿਰਮਲ ਸੰਪਰਦਾਇ ਦੇ ਮਹਾਂਪੁਰਖਾਂ ਨੇ ਸੰਤ ਬਾਬਾ ਈਸ਼ਰ ਸਿੰਘ ਜੀ, ਬਰਕਤ ਦੋਦਰ ਵਾਲੇ ਵਰਗੇ ਮਹਾਂਪੁਰਖ ਜਿਨ੍ਹਾਂ ਦੇ ਚਾਰੇ ਵੇਦ ਜ਼ੁਬਾਨੀ ਯਾਦ ਸਨ, ਹਿੰਦੂ ਧਰਮ ਦੇ ਹਰ ਤੀਰਥ 'ਤੇ ਜਾ ਕੇ ਉਹਨਾਂ ਨੇ ਗੁਰਬਾਣੀ ਦੀ ਕਥਾ ਕਰਕੇ, ਗੁਰਮਤਿ ਦਾ ਪ੍ਰਚਾਰ ਕਰਕੇ ਇਹ ਸੰਸਾਰ ਨੂੰ ਗੁਰਮਤਿ ਔਰ ਸਿੱਖੀ ਦੇ ਸੁਨਹਿਰੀ ਅਸੂਲਾਂ ਤੋਂ ਵੱਡੇ ਵੱਡੇ ਵਿਦਵਾਨਾਂ ਦੇ ਸਿਰ ਝੁਕਾਏ। ਐਸੀਆਂ ਪਵਿੱਤਰ ਆਤਮਾਵਾਂ ਸਿੱਖ ਜਗਤ ਦੇ ਅੰਦਰ ਹੋਈਆਂ। ਸੋ ਸਾਧ ਸੰਗਤ ਜੀ, ਸਮਾਂ ਨਹੀਂ ਆਗਿਆ ਦਿੰਦਾ, ਆਪਾਂ ਕਈ ਵਾਰੀ ਅਗਿਆਨਤਾ ਬਸ ਅੱਜ ਅਸੀਂ ਦੇਖ ਰਹੇ ਹਾਂ, ਆ ਕੁਝ ਸਾਡੇ ਭੁੱਲੜ ਵੀਰ ਸੰਤ ਬਾਬੇ ਭਜਾਓ, ਫਲਾਨਿਆਂ ਨੂੰ ਭਜਾ ਦਿਓ, ਅੱਗੇ ਕਿੰਨੇ ਭੱਜ ਗਏ ਹੈ,
ਜਿਹੜੇ ਰਹਿ ਗਏ ਉਹਨਾਂ ਨੂੰ ਵੀ ਭਜਾਉਣ ਲੱਗੇ ਹੋਏ ਆ। ਤੁਹਾਡੀ ਕੀ ਦੇਣ ਹੈ? ਪਹਿਲਾਂ ਤੁਸੀਂ ਦੱਸੋ ਵੀ ਸਿੱਖਾਂ ਨੂੰ ਤੁਸੀਂ ਕੀ ਦਿੱਤਾ। ਜੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਮਹਾਂਪੁਰਖਾਂ ਨੇ ਗੁਰਸਿੱਖਾਂ ਨੇ ਕੀਤਾ, ਉਹਨਾਂ ਨੇ ਆਪਣਾ ਸਾਰਾ ਜੀਵਨ ਗੁਰੂ ਘਰ ਦੀ ਸੇਵਾ ਲਈ ਲਾਇਆ। ਠੀਕ ਹੈ, ਤੁਸੀਂ ਪਖੰਡੀਆਂ ਦਾ ਵਿਰੋਧ ਕਰੋ, ਡਟ ਕੇ ਕਰੋ, ਅਸੀਂ ਵੀ ਤੁਹਾਡੇ ਨਾਲ ਹੈ। ਪਰ ਜਿਨ੍ਹਾਂ ਨੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕੀਤਾ, ਸਤਿਗੁਰੂ ਜੀ ਦਾ ਹੁਕਮ ਹੈ ਜਾਂ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪੇ ਅਵਰਹਿ ਨਾਮ ਜਪਾਵੇ, ਜਿਹੜੇ ਆਪ ਜਪਦੇ ਆ ਦੂਜਿਆਂ ਨੂੰ ਜਪਾਉਂਦੇ ਹੈ, ਉਹਨਾਂ ਦਾ ਤਾਂ ਸਤਿਕਾਰ ਕਰਨਾ ਹਰ ਗੁਰਸਿੱਖ ਮਾਈ ਭਾਈ ਦਾ ਫਰਜ਼ ਹੈ। ਇਸ ਲਈ ਬੇਨਤੀ ਹੈ, ਜਿੱਡਾ ਵੱਡਾ ਗੁਰਮੁਖਾਂ ਨੇ ਰੋਮਾਨੀਆ ਵਰਗੇ ਮੁਲਕ 1800 ਤੋਂ ਪਹਿਲਾਂ ਉੱਥੇ ਤੱਕ ਉਦਾਸੀ ਸੰਤਾਂ ਨੇ ਜਾ ਜਾ ਕੇ ਉੱਥੇ ਇੱਕ ਚਰਚ ਲੱਭੀ ਅੱਜ ਤੋਂ 10-15 ਸਾਲ ਪਹਿਲਾਂ, ਉਹਦੇ ਉੱਤੇ ਮੂਲ ਮੰਤਰ ਲਿਖਿਆ ਹੋਇਆ। ਭਾਵ ਇੰਨੀ ਦੂਰ ਦੂਰ ਤੱਕ ਜਾ ਕੇ ਗੁਰਮੁਖਾਂ ਨੇ, ਗੁਰਸਿੱਖਾਂ ਨੇ, ਸੰਤਾਂ ਨੇ ਸਿੱਖੀ ਦੀ ਫੁਲਵਾੜੀ ਨੂੰ ਫੈਲਾਇਆ, ਦੁਨੀਆ ਦੁਨੀਆ ਦੇ ਕੋਨੇ ਕੋਨੇ ਵਿੱਚ ਸਿੱਖੀ ਦੀ ਖੁਸ਼ਬੂ ਨੂੰ ਫੈਲਾਇਆ। ਪਖੰਡੀਆਂ ਦਾ ਜ਼ਰੂਰ ਖਿਆਲ ਰੱਖੋ, ਪਰ ਜਿਨ੍ਹਾਂ ਦੀ ਦੇਣ ਹੈ, ਜਿਨ੍ਹਾਂ ਦੀ ਐਡੀ ਵੱਡੀ ਕੁਰਬਾਨੀ ਹੈ, ਜਿਨ੍ਹਾਂ ਨੇ ਸਿਮਰਨ ਕੀਤਾ, ਵਾਹਿਗੁਰੂ ਪਰਮੇਸ਼ਰ ਦੇ ਦਰ ਦੀ ਕਮਾਈ ਕੀਤੀ ਹੈ, ਸਿਮਰਨ ਦਾ ਰੂਪ ਹੋਏ ਹੈ, ਉਹਨਾਂ ਦਾ ਤਨੋ ਮਨੋ ਹਰ ਤਰ੍ਹਾਂ ਕਰਕੇ ਹਮੇਸ਼ਾ ਸਤਿਕਾਰ ਕਰਨਾ ਚਾਹੀਦਾ ਔਰ ਸਦਾ ਹੀ ਕਰਨਾ। ਬਹੁਤ ਵੱਡੀ ਸਾਡੇ ਗੁਰਸਿੱਖ ਸੰਤਾਂ ਦੀ, ਧੰਨ ਮਹਾਂਪੁਰਖ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ, ਜਿਨ੍ਹਾਂ ਨੇ ਸਾਧ ਸੰਗਤ ਜੀ ਸਿੰਘ ਸਭਾ ਲਹਿਰ ਚੱਲਣ ਤੋਂ ਪਹਿਲਾਂ ਦਾ ਜ਼ਿਕਰ ਹੈ, ਜਦੋਂ ਆ ਦਯਾਨੰਦ ਵਰਗਿਆਂ ਨੇ ਐਡਾ ਵੱਡਾ ਕੂੜ ਦਾ ਪ੍ਰਚਾਰ ਕੀਤਾ ਲਾਹੌਰ ਦੇ ਇਲਾਕੇ ਵਿੱਚ, ਇਹਨਾਂ ਦਯਾਨੰਦੀਆਂ ਨੇ ਜਾ ਕੇ ਸਿੱਖਾਂ ਦੇ ਕੇਸ ਕਤਲ ਕੀਤੇ ਔਰ ਸਿੱਖਾਂ ਨੂੰ ਇਹਨਾਂ ਨੇ ਦਯਾਨੰਦੀਆਂ ਦੇ ਮਗਰ ਲਾਉਣ ਲਈ ਬੜਾ ਕੋਝਾ ਯਤਨ ਕੀਤਾ। ਉਸ ਸਮੇਂ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਨੇ ਘਰ ਘਰ ਜਾ ਕੇ, ਨਗਰ ਨਗਰ ਜਾ ਕੇ, ਪਿੰਡਾਂ ਪਿੰਡਾਂ ਵਿੱਚ ਜਾ ਕੇ ਸਿੱਖ ਜਗਤ ਨੂੰ ਐਸਾ ਹਲੂਣਾ ਦਿੱਤਾ, ਲੱਖਾਂ ਸੰਗਤਾਂ ਨੂੰ ਗੁਰਬਾਣੀ ਦਾ ਪ੍ਰਚਾਰ ਕਰਕੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ। ਔਰ ਜਿਹੜੇ ਲੋਕ ਇਹ ਦਾਅਵਾ ਕਰਦੇ ਸਨ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਸਿੱਖਾਂ ਦੀ ਹੋਂਦ ਹੁਣ ਮਲੀਆਮੇਟ ਹੋਣ ਦੇ ਕੰਢੇ 'ਤੇ ਪਹੁੰਚ ਗਈ ਹੈ, ਉਹਨਾਂ ਲੋਕਾਂ ਨੂੰ ਦੱਸ ਦਿੱਤਾ ਕਿ ਗੁਰੂ ਨਾਨਕ ਸਾਹਿਬ ਦਸਮ ਪਾਤਸ਼ਾਹ ਦੀ ਸਿੱਖੀ ਜੁਗੋ ਜੁਗ ਅਟੱਲ ਰਹਿਣ ਵਾਲੀ ਹੈ। ਐਡੀਆਂ ਵੱਡੀਆਂ ਘਾਲਣਾਂ ਸਾਡੇ ਮਹਾਂਪੁਰਖਾਂ ਨੇ ਘਾਲੀਆਂ, ਸੇਵਾ ਪੰਥੀ ਮਹਾਂਪੁਰਖਾਂ ਦੀ, ਭਾਈ ਅੱਡਣ ਸ਼ਾਹ ਵਰਗੇ, ਭਾਈ ਸੇਵਾ ਰਾਮ ਵਰਗੇ ਮਹਾਂਪੁਰਖ, ਕਿੰਨੀਆਂ ਵੱਡੀਆਂ ਉਹਨਾਂ ਦੀਆਂ ਘਾਲਣਾਂ, ਕਿੱਡੀ ਵੱਡੀ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਸੇਵਾ। ਸੋ ਮੈਂ ਜ਼ਿਆਦਾ ਸਮਾਂ ਨਾ ਲਵਾਂ, ਸਾਧ ਸੰਗਤ ਜੀ ਆਪਾਂ ਹਮੇਸ਼ਾ ਹੀ ਗੁਰਮੁਖਾਂ ਦਾ, ਜਿਨ੍ਹਾਂ ਦੀ ਕੁਰਬਾਨੀ ਹੈ, ਜਿਨ੍ਹਾਂ ਨੇ ਸੇਵਾ ਕਰਕੇ ਗੁਰੂ ਘਰ ਦੀਆਂ ਸੇਵਾਵਾਂ ਕੀਤੀਆਂ, ਜਿਨ੍ਹਾਂ ਨੇ ਨਾਮ ਆਪ ਵੀ ਜਪਿਆ, ਸੰਗਤਾਂ ਨੂੰ ਵੀ ਜਪਾਇਆ, ਪਰ ਉਪਕਾਰ ਕੀਤਾ, ਉਹਨਾਂ ਦਾ ਸਤਿਕਾਰ ਹਮੇਸ਼ਾ ਹੀ ਕੀਤਾ, ਹਮੇਸ਼ਾ ਹੀ ਕਰਨਾ। ਔਰ ਨੌਵੇਂ ਪਾਤਸ਼ਾਹ ਜੀ ਦੇ ਬਚਨ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕੇ ਜਗਤ ਮੈਂ ਕਿਨ ਜਪਿਓ ਗੁਰਮੰਤਰ। ਗੁਰੂ ਦੇ ਪਿਆਰੇ ਸਦਾ ਹੀ ਰਹਿਣਗੇ ਔਰ ਉਹਨਾਂ ਦਾ ਸਤਿਕਾਰ ਕਰਨਾ। ਧੰਨ ਬਾਬਾ ਵਿਧੀ ਚੰਦ ਸਾਹਿਬ, ਉਹਨਾਂ ਦੀ ਅੰਸਮਾਨ ਸਤਿਕਾਰ ਜੋ ਗਿਆਨੀ ਜੀਵਾ ਸਿੰਘ ਜੀ ਬੈਠੇ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਤੋਂ ਪੁੱਛਿਆ ਸੀ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਚਨ ਕੀਤਾ, ਵਿਧੀ ਚੰਦ ਤੇਰੀ ਸੇਵਾ 'ਤੇ ਬੜੇ ਪ੍ਰਸੰਨ ਹੈ, ਮੰਗ ਕੀ ਮੰਗਣਾ? ਕਹਿਣ ਲੱਗੇ, ਮਹਾਰਾਜ ਨਾਮ ਦਾ ਰੰਗ, ਸਾਧੂ ਦਾ ਸੰਗ, ਗੁਰਮੁਖ ਦਾ ਮੇਲ, ਨਿਸ਼ਚਾ ਭੰਗ, ਇਹ ਦਾਤ ਬਖਸ਼ ਦਿਓ। ਨਾਮ ਦਾ ਰੰਗ ਸਦਾ ਚੜ੍ਹਿਆ ਰਹੇ, ਗੁਰਮੁਖਾਂ ਦੀ ਸੰਗਤ, ਸਾਧੂਆਂ ਦੀ ਸੰਗਤ, ਨਿਸ਼ਚਾ ਨਾ ਕਦੇ ਡੋਲੇ ਆਪਣੇ ਸਤਿਗੁਰੂ ਤੋਂ, ਇਹ ਦਾਤ ਬਖਸ਼ੋ ਮਹਾਰਾਜ ਜੇ ਪ੍ਰਸੰਨ ਹੋਏ ਹੋ। ਐਸੇ ਗੁਰਸਿੱਖਾਂ ਨੇ ਇੰਨੀਆਂ ਕਮਾਈਆਂ, ਇੰਨੀਆਂ ਘਾਲਣਾਂ ਘਾਲੀਆਂ। ਸੋ ਜਿਹੜੇ ਤੁਸੀਂ ਭਾਈ ਸਾਰੇ ਮਿਲ ਕੇ ਐਡਾ ਵੱਡਾ ਇਹ ਉਪਰਾਲਾ ਕੀਤਾ, ਮੈਂ ਤੁਹਾਨੂੰ ਵੀ ਧੰਨਤਾ ਦੇ ਯੋਗ ਆਖਦਾ। ਅੱਜ ਲੋੜ ਹੈ ਐਸੇ ਉਪਰਾਲੇ ਕਰਨ ਦੀ। ਸੋ ਇਤਨੀਆਂ ਬੇਨਤੀਆਂ, ਹਾਜ਼ਰੀਆਂ ਪ੍ਰਵਾਨ ਕਰਨੀਆਂ ਸੰਗਤਾਂ ਨੂੰ। ਫਿਰ ਮੇਰੀ ਸੁਨਿਮਰ ਬੇਨਤੀ ਹੈ ਕਿ ਜਿਨ੍ਹਾਂ ਨੇ ਅਜੇ ਤੱਕ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਭਾਈ ਮਨ ਬਣਾਓ, ਖੰਡੇ ਬਾਟੇ ਦਾ ਅੰਮ੍ਰਿਤ ਛਕੋ। ਜਿਹੜੇ ਨਸ਼ਿਆਂ ਦਾ ਸੇਵਨ ਕਰਦੇ ਆ, ਨਸ਼ਿਆਂ ਦਾ ਤਿਆਗ ਕਰੋ। ਜਿਨ੍ਹਾਂ ਨੇ ਕੇਸ ਕਟਾਏ, ਉਹ ਕੇਸ ਸਾਬਤ ਸੂਰਤ ਰੱਖੋ।
ਪੂਰੇ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਭੁੱਲ ਕੇ ਵੀ ਕਿਸੇ ਗੁਰੂ ਨੂੰ ਨਹੀਂ ਮੰਨਣਾ, ਕਿਸੇ ਦੇਹਧਾਰੀ ਦੇ ਦਰ 'ਤੇ ਨਹੀਂ ਜਾਣਾ। ਸਟੇਜ ਦੇ ਉੱਤੇ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ ਬੈਠੇ ਆ, ਕਿੱਡੀ ਵੱਡੀ ਸੇਵਾ, ਕਿੱਡਾ ਵੱਡਾ ਪਰਉਪਕਾਰ, ਵਿਧਵਾਵਾਂ ਮਾਤਾਵਾਂ ਲਈ ਕਿੰਨੀ ਵੱਡੀ ਸੇਵਾ, ਦਿਨ ਰਾਤ ਹੋਸਪੀਟਲ ਬਣਾਏ ਹੈ, ਵਿੱਦਿਅਕ ਅਦਾਰੇ ਬਣਾਏ ਹੈ, ਜੋ ਸੰਗਤਾਂ ਤਿਲ ਫੁੱਲ ਦਿੰਦੀਆਂ ਉਹ ਗੁਰੂ ਕੀ ਸੰਗਤ ਦੀ ਸੇਵਾ ਵਿੱਚ ਲਾ ਰਹੇ, ਕਿਤੇ ਆਪਣੇ ਘਰ ਨਹੀਂ ਲੈ ਕੇ ਜਾਂਦੇ। ਜਿਹੜਾ ਅਸਲੀ ਸੰਤ ਹੁੰਦਾ ਉਹ ਗੁਰੂ ਕੀ ਸੰਗਤ ਦੀ ਜਾਇਦਾਦ ਬਣਾਉਂਦਾ, ਸੰਗਤ ਲਈ ਸਭ ਕੁਛ ਕਰਦਾ, ਉਹ ਆਪਣੇ ਲਈ ਨਹੀਂ ਬਣਾਉਂਦਾ। ਇਸ ਲਈ ਭਾਈ ਐਸੇ ਪਰਉਪਕਾਰੀ ਗੁਰਸਿੱਖ, ਸੋ ਮੈਂ ਉਹਨਾਂ ਦਾ ਵੀ, ਜਿੰਨੇ ਰਾਗੀ ਜਥੇ ਸਿੰਘ ਸਾਹਿਬਾਨ ਆਏ ਉਹਨਾਂ ਦਾ ਵੀ, ਅਤੇ ਜਿੰਨੇ ਮਹਾਂਪੁਰਖ ਆਏ ਉਹਨਾਂ ਦਾ ਵੀ, ਆਪ ਸਾਰੀਆਂ ਸੰਗਤਾਂ ਦਾ ਹੀ ਰੋਮ ਰੋਮ ਕਰਕੇ ਬਹੁਤ ਬਹੁਤ ਧੰਨਵਾਦ ਕਰਦਾ। ਫੁੱਲਾਂ ਚੁੱਕਾਂ ਖਿਮਾ ਕਰਨੀਆਂ, ਇਤਨੀ ਹਾਜ਼ਰੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।